ਹੈਲੋ ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰੀਤ ਫਰੋਮ ਪ੍ਰੀਤ ਕਲਾਸਿਸ। ਓਕੇ, ਸੋ ਤੁਸੀਂ ਸਾਰੇ ਆਈ ਹੋਪ ਸੋ ਤੁਸੀਂ ਚੰਗੇ ਹੋਗੇ। ਚਲੋ ਅੱਜ ਅਸੀਂ ਇੱਕ ਚੀਜ਼ ਸਿੱਖਦੇ ਹਾਂ ਇਟਾਲੀਅਨ ਦੇ ਵਿੱਚ। ਓਕੇ, ਸੋ ਜਿੱਦਾਂ ਕਿ ਪਤਾ ਹੈ ਮੈਂ ਆਪਣੀ ਕਲਾਸਿਸ ਦੇ ਵਿੱਚ ਵੀ ਕਹਿੰਦੀ ਹੁੰਦੀ ਹਾਂ ਸਟੂਡੈਂਟਸ ਨੂੰ ਕਿ ਹਰ ਇੱਕ ਲੈਟਰ ਨੂੰ ਪ੍ਰੋਨਾਊਂਸੀਏਸ਼ਨ ਅਤੇ ਉਹਦਾ ਸਾਊਂਡ ਦੋ ਅਲੱਗ-ਅਲੱਗ ਚੀਜ਼ਾਂ ਹੁੰਦੀਆਂ, ਠੀਕ ਹੈ ਨਾ। ਹੁਣ ਜਿੱਦਾਂ ਆਪਾਂ ABCD ਸਿੱਖਦੇ ਹਾਂ ਜਾਂ ਫਿਰ ABC ਸਿੱਖਦੇ ਹਾਂ, ਹੁਣ ਜਦੋਂ ਆਪਾਂ ਕਹਿੰਦੇ ਹਾਂ ABC, ਉਹ ਕੀ ਆ? ਉਹ ਸਿਰਫ ਉਹਨਾਂ ਦੇ ਪ੍ਰੋਨਾਂਸੀਏਸ਼ਨ ਹੈ। ਦੈਟ ਮੀਨਸ ਕਿ ਆਪਾਂ ਉਹਨਾਂ ਨੂੰ ਪ੍ਰੋਨਾਊਂਸ ਕਿੱਦਾਂ ਕਰਦੇ ਹਾਂ, ਜਿੱਦਾਂ ਆਪਾਂ ਕਹਿੰਦੇ ਹਾਂ ਵੀ ਨਾ। ਓਕੇ, ਸੋ ਇਸੇ ਕਰਕੇ ਸਟੂਡੈਂਟ ਬਹੁਤ ਜ਼ਿਆਦਾ ਕਨਫਿਊਜ਼ ਰਹਿੰਦੇ ਆ ਕਿਉਂਕਿ ਉਹਨਾਂ ਨੂੰ ਇਹ ਐਕਚੁਅਲ 'ਚ ਪਤਾ ਹੀ ਨਹੀਂ ਹੁੰਦਾ ਕਿ ਜੋ ਲੈਟਰ ਹੈ ਉਸਦਾ ਉਹ ਐਗਜ਼ੈਕਟ ਸਾਊਂਡ ਕੀ ਦੇ ਰਿਹਾ। ਓਕੇ, ਹੁਣ ਜਿੱਦਾਂ ਆਪਾਂ ਲੈਟਰ ਚੀ ਦੀ ਗੱਲ ਕਰਦੇ ਹਾਂ, ਰਾਈਟ। ਚੀ ਇਟਾਲੀਅਨ 'ਚ ਸਾਨੂੰ ਸਾਰਿਆਂ ਨੂੰ ਪਤਾ ਹੈ, ਸੀ ਨੂੰ ਆਪਾਂ ਇਟਾਲੀਅਨ ਦੇ ਵਿੱਚ ਚੀ ਕਹਿੰਦੇ ਹਾਂ। ਹੁਣ ਚੀ ਕੀ ਹੈ? ਚੀ ਡਬਲ ਸਾਊਂਡ ਕ੍ਰੀਏਟ ਕਰਦਾ। ਸਮ ਟਾਈਮ ਆਪਾਂ ਉਸਨੂੰ ਕੱਕਾ ਪ੍ਰੋਨਾਊਂਸ ਕਰਦੇ ਹਾਂ ਕ, ਸਮ ਟਾਈਮ ਆਪਾਂ ਉਸਨੂੰ ਚੱਚਾ ਪ੍ਰੋਨਾਊਂਸ ਕਰਦੇ ਹਾਂ ਚ। ਓਕੇ, ਸੋ ਹੁਣ ਉਹ ਚੱਚਾ ਕਦੋਂ ਬਣਦਾ ਆ ਤੇ ਕੱਕਾ ਕਦੋਂ ਬਣਦਾ ਆ, ਇਹ ਗੱਲ ਸਮਝਣ ਵਾਲੀ ਹੈ ਕਿਉਂਕਿ ਸਾਨੂੰ ਚੀ ਸਿਰਫ ਆਪਾਂ ਉਸਨੂੰ ਪ੍ਰੋਨਾਊਂਸ ਕਰਦੇ ਦਾ ਨਾਂ ਹੈ, ਜਦ ਕਿ ਉਸਦੇ ਸਾਊਂਡ ਕੀ ਆ ਐਕਚੁਅਲ 'ਚ, ਉਹ ਕੀ ਆ? ਕੱਕਾ ਤੇ ਚੱਚਾ। ਹੁਣ ਸਭ ਤੋਂ ਪਹਿਲਾਂ ਦੇਖਦੇ ਕਿ ਚੱਚੇ ਦਾ ਸਾਊਂਡ ਉਹ ਕਦੋਂ ਕ੍ਰੀਏਟ ਕਰਦਾ ਹੈ, ਰਾਈਟ। ਯਾਦ ਰੱਖਣਾ ਜਿਹੜੇ ਆਪਣੇ 5 ਵੋਵਲਸ ਹੁੰਦੇ ਇਟਾਲੀਅਨ ਦੇ ਵਿੱਚ, ਜਿਹਨਾਂ ਨੂੰ ਆਪਾਂ ਚਿੰਕੁਏ ਵੋਕਾਲੀ ਕਹਿੰਦੇ ਆ, ਆ, ਏ, ਈ, ਓ, ਊ, ਇਹਨਾਂ ਵਿੱਚੋਂ ਦੋ ਇੱਦਾਂ ਦੀਆਂ ਜਿਹੜੇ ਹਮੇਸ਼ਾ ਲੈਟਰ ਦਾ ਮਤਲਬ ਇਹਦਾ ਚੀ ਦਾ ਜਿਹੜਾ ਸਾਊਂਡ ਹੈ ਉਹ ਚੇਂਜ ਕਰਨਗੇ। ਉਹ ਕੀ ਹੈ? ਈ, ਜਿਸ ਨੂੰ ਆਪਾਂ ਇੰਗਲਿਸ਼ ਦੇ ਵਿੱਚ ਆਈ ਕਹਿ ਦਿੰਦੇ ਹਾਂ, ਤੇ ਏ, ਜਿਸ ਨੂੰ ਆਪਾਂ ਇੰਗਲਿਸ਼ ਦੇ ਵਿੱਚ ਈ ਕਹਿੰਦੇ ਹਾਂ, ਠੀਕ ਹੈ। ਹੁਣ ਜਦੋਂ ਵੀ ਅਸੀਂ ਦੇਖਦੇ ਹਾਂ ਕਿ ਜਿਹੜਾ ਲੈਟਰ ਚੀ ਹੈ, ਠੀਕ ਹੈ, ਮੀਨਸ ਕਿ ਜਿਹਨੂੰ ਆਪਾਂ ਇੰਗਲਿਸ਼ 'ਚ ਸੀ ਕਹਿੰਦੇ ਹਾਂ, ਉਹਦੇ ਸਾਹਮਣੇ ਈ ਆ ਗਿਆ ਤਾਂ ਚੀ ਈ ਆਪਾਂ ਉਸਨੂੰ ਚੀ ਪ੍ਰੋਨਾਊਂਸ ਕਰਦੇ ਹਾਂ ਕਿਉਂਕਿ ਉਹ ਐਜ਼ ਅ ਮਾਤਰਾ ਦਾ ਵੀ ਕੰਮ ਕਰੇਗਾ ਤੇ ਉਸਦਾ ਜਿਹੜਾ ਸਾਊਂਡ ਹੈ ਉਹ ਚੱਚੇ 'ਚ ਚਲਾ ਜਾਏਗਾ। ਇੱਦਾਂ ਹੀ ਜੇ ਚੀ ਦੇ ਸਾਹਮਣੇ ਏ ਆ ਗਿਆ ਤਾਂ ਆਪਾਂ ਉਸਨੂੰ ਚੇ ਪ੍ਰੋਨਾਊਂਸ ਕਰਦੇ ਹਾਂ ਕਿਉਂਕਿ ਉਹ ਮਾਤਰਾ ਦੀ ਤਰ੍ਹਾਂ ਵੀ ਲੱਗੇਗਾ, ਠੀਕ ਹੈ ਨਾ। ਇਹਦੀ ਮਾਤਰਾ ਦਾ ਕੰਮ ਕਰਦੇ ਤਾਂ ਆਪਾਂ ਲਾ ਲਾਂਦੇ ਪੰਜਾਬੀ ਦੇ ਵਿੱਚ, ਤੇ ਦੂਜਾ ਉਹਦਾ ਸਾਊਂਡ ਕਾਹਦੇ ਚਲਾ ਜਾਏਗਾ? ਚੱਚੇ ਚਲਾ ਜਾਏਗਾ। ਓਕੇ, ਹੁਣ ਇਹ ਕੋਈ ਵੱਡੀ ਗੱਲ ਨਹੀਂ, ਠੀਕ ਹੈ। ਟਵਿਸਟ ਇੱਥੇ ਆਉਂਦਾ ਆ। ਹੁਣ ਇਹ ਸਾਰੇ ਦੱਸ ਦਿੰਦੇ ਆ, ਠੀਕ ਹੈ, ਕਿ ਇਹ ਜੀ ਇਹਦੇ ਸਾਹਮਣੇ ਈ ਲਾ ਦੋ, ਏ ਲਾ ਦੋ, ਚੱਚਾ ਬਣ ਗਿਆ। ਹੁਣ ਇਹ ਤਾਂ ਠੀਕ ਹੈ, ਪਰ ਮੈਂ ਆਪਣੀ ਕਲਾਸ ਦੇ ਵਿੱਚ ਸਟੂਡੈਂਟਸ ਨੂੰ ਦੱਸਦੀ ਹੁੰਦੀ ਹਾਂ ਕਿ ਹਰ ਇੱਕ ਲੈਟਰ ਦੇ 5 ਸਾਊਂਡ ਹੁੰਦੇ ਆ, 5। ਹੁਣ ਇਹ ਚੱਚੇ ਦੀ ਆਵਾਜ਼ ਦੇ ਰਿਹਾ, ਮੈਨੂੰ ਚੀ ਤੇ ਚੇ ਤਾਂ ਪਤਾ ਲੱਗ ਗਿਆ। ਹੁਣ ਮੈਨੂੰ ਕਿੱਦਾਂ ਪਤਾ ਲੱਗੇ ਕਿ ਜਿਵੇਂ ਚੂ, ਚਾ, ਚੋ ਲਿਖਣਾ ਹੈ ਤੇ ਮੈਂ ਉਹ ਕਿੱਦਾਂ ਲਿਖਾਂਗੀ? ਇਹ ਟਵਿਸਟ ਹੈ, ਇਹ ਨਵੀਂ ਗੱਲ ਸਿੱਖੋਗੇ, ਠੀਕ ਹੈ। ਸੋ ਇਹਦੇ ਲਈ ਕੀ ਹੁੰਦਾ ਆ, ਜਿੱਦਾਂ ਕਿ ਮੈਨੂੰ ਪਤਾ ਹੈ ਕਿ ਅਗਰ ਮੈਂ ਈ ਦੇ ਸਾਹਮਣੇ, ਚੀ ਦੇ ਸਾਹਮਣੇ ਸੋਰੀ ਏ ਲਗਾਉਂਦੀ ਹਾਂ ਤਾਂ ਚੇ ਬਣ ਗਿਆ, ਤਾਂ ਉਸਨੂੰ ਆਪਾਂ ਯੂਜ਼ ਨਹੀਂ ਕਰ ਸਕਦੇ। ਆਪਾਂ ਯੂਜ਼ ਕਰਾਂਗੇ ਚੀ ਈ ਨੂੰ, ਚੀ ਨੂੰ, ਠੀਕ ਹੈ ਨਾ। ਹੁਣ ਜੇ ਮੈਂ ਉਸਨੂੰ ਚਾਹ ਪ੍ਰੋਨਾਊਂਸ ਕਰਨਾ ਆ, ਮਤਲਬ ਚੱਚੇ ਨੂੰ ਕੰਨਾ ਲਾਣਾ ਆ, ਚਾਹ ਦਾ ਸਾਊਂਡ ਬਣਾਉਣਾ ਹੈ, ਤਾਂ ਮੈਂ ਕੀ ਕਰਾਂਗੀ? ਚੀ ਈ ਤੋਂ ਬਾਅਦ ਆ ਲਗਾ ਦਾਂਗੀ। ਹੁਣ ਇੱਥੇ ਪ੍ਰੋਨਾਂਸੀਏਸ਼ਨ ਕਰਦੇ ਜਦੋਂ ਸਟੂਡੈਂਟ ਪੜ੍ਹਦੇ ਆ ਨਾ, ਉਹ ਇੱਥੇ ਗਲਤੀ ਬਹੁਤ ਕਰਦੇ ਆ, ਠੀਕ ਹੈ। ਹੁਣ ਚੀਆ ਬੋਲਦੇ ਆ, ਚੀ ਈ ਆ, ਚੀਆ ਪ੍ਰੋਨਾਊਂਸ ਕਰਦੇ ਆ। ਨੋ, ਉਸਨੂੰ ਕਦੇ ਵੀ ਚੀਆ ਪ੍ਰੋਨਾਊਂਸ ਨਹੀਂ ਕਰਨਾ। ਅਗਰ ਚੀ ਈ ਤੋਂ ਬਾਅਦ ਵੋਕਾਲੇ ਆ ਰਿਹਾ ਤਾਂ ਤੁਸੀਂ ਉਸਨੂੰ ਡਾਇਰੈਕਟਲੀ ਚਾਹ ਪ੍ਰੋਨਾਊਂਸ ਕਰੋਗੇ, ਚਾਹ, ਕਿਉਂਕਿ ਹੁਣ ਚੱਚੇ ਨੂੰ ਕੀ ਲੱਗ ਗਿਆ? ਕੰਨਾ ਲੱਗ ਗਿਆ। ਜਿਹੜਾ ਮੇਨ ਅਸੀਂ ਲਗਾ ਰਹੇ ਉਹਦੇ ਨਾਲ ਮਾਤਰਾ ਲਗਾ ਰਹੇ ਹਾਂ ਉਹ ਕੰਨਾ ਆ ਲੱਗਾ ਆ, ਠੀਕ ਹੈ। ਤਾਂ ਉਸਨੂੰ ਚੀ ਈ ਆ ਨੂੰ ਚਾਹ ਪ੍ਰੋਨਾਊਂਸ ਕਰੋਗੇ, ਚੀਆ ਪ੍ਰੋਨਾਊਂਸ ਨਹੀਂ ਕਰੋਗੇ। ਇੱਦਾਂ ਹੀ ਹੁਣ ਜਿਵੇਂ ਚੋ ਦਾ ਸਾਊਂਡ ਕ੍ਰੀਏਟ ਕਰਨਾ ਆ ਤਾਂ ਕਦੇ ਵੀ ਤੁਸੀਂ ਕਿਤੇ ਵੀ ਲਿਖੋਗੇ, ਹੁਣ ਜਿੱਦਾਂ ਚਾਓ ਹੁੰਦਾ ਹੈ ਨਾ, ਹੈ ਨਾ, ਜਿੱਦਾਂ ਮੈਂ ਚੋ ਦਾ ਸਾਊਂਡ ਕ੍ਰੀਏਟ ਕਰਨਾ ਹੈ ਤਾਂ ਚੀ ਈ ਤੋਂ ਬਾਅਦ ਮੈਂ ਓ ਲਗਾਵਾਂਗੀ, ਠੀਕ ਹੈ। ਤਾਂ ਉਸਨੂੰ ਮੈਂ ਚੀਓ ਪ੍ਰੋਨਾਊਂਸ ਨਹੀਂ ਕਰਾਂਗੀ, ਉਸਨੂੰ ਮੈਂ ਚੋ ਪ੍ਰੋਨਾਊਂਸ ਕਰਾਂਗੀ, ਚੋ। ਓਕੇ, ਹੋ ਗਏ? ਕਿੰਨੇ ਸਾਊਂਡ ਹੋ ਗਏ? 4 ਸਾਊਂਡ ਹੋ ਗਏ, ਹੈ ਨਾ, ਚੀ, ਚੇ, ਚੋ, ਚਾ। ਹੁਣ ਲੈ ਗਿਆ ਲਾਸਟ ਚੂ। ਹੁਣ ਚੂ ਦਾ ਸਾਊਂਡ ਕਦੋਂ ਕ੍ਰੀਏਟ ਹੋਏਗਾ? ਜਦੋਂ ਮੈਂ ਚੀ ਈ ਤੋਂ ਬਾਅਦ ਊ ਲਾ ਦਾਂਗੀ, ਤਾਂ ਫਿਰ ਮੈਂ ਇਸਨੂੰ ਚੀਓ ਨਹੀਂ ਪ੍ਰੋਨਾਊਂਸ ਕਰਾਂਗੀ, ਮੈਂ ਇਸਨੂੰ ਚੂ ਪ੍ਰੋਨਾਊਂਸ ਕਰਾਂਗੀ, ਚੀ ਈ ਊ, ਚੂ। ਕਿਉਂਕਿ ਹੁਣ ਜਿਹੜਾ ਮੇਨ ਜਿਹੜੀ ਆਪਣੀ ਮਾਤਰਾ ਲੱਗੀ ਹੋਈ ਹੈ ਉਹ ਆਪਣੀ ਊ ਦੀ ਲੱਗੀ ਆ। ਓਕੇ, ਸੋ ਹੁਣ ਇਹ ਜਿਹੜੀ ਗੱਲ ਹੈ ਇਹ ਤੁਹਾਨੂੰ ਹਾਲੇ ਤੱਕ ਕਿਸੇ ਨੇ ਵੀ ਨਹੀਂ ਦੱਸੀ ਹੋਏਗੀ, ਜਿਹੜੇ ਕਾਪੀ ਕਰਦੇ ਆ ਉਹਨਾਂ ਨੇ ਵੀ ਨਹੀਂ ਦੱਸੀ ਹੋਏਗੀ। ਓਕੇ, ਸੋ ਇਹ ਤੁਸੀਂ ਅੱਜ ਇੱਕ ਨਵੀਂ ਗੱਲ ਸਿੱਖੀ ਆ ਕਿਉਂਕਿ ਚੱਚੇ ਦਾ ਸਾਊਂਡ ਚੇ ਦਾ ਸਾਊਂਡ ਚੱਚੇ 'ਚ ਕਦੋਂ ਜਾਂਦਾ ਇਹ ਬਹੁਤ ਨੋਰਮਲ ਗੱਲ ਹੈ, ਇਹ ਸਾਰਿਆਂ ਨੂੰ ਪਤਾ ਹੁੰਦੀ ਹੈ, ਪਿੱਟੀ ਪਈ ਹੈ ਸਾਰੀ ਥਾਂ ਤੇ, ਹੈ ਨਾ। ਬਟ ਉਹਦੇ ਹੋਰ ਸਾਊਂਡ ਆਪਾਂ ਕਿੱਦਾਂ ਕ੍ਰੀਏਟ ਕਰਦੇ ਆ ਇਹ ਕੋਈ ਨਹੀਂ ਦੱਸਦਾ ਕਿਉਂਕਿ ਹਰ ਇੱਕ ਲੈਟਰ ਦੇ, ਹਰ ਇੱਕ ਅੱਖਰ ਦੇ ਆਪਣੇ ਆਪਣੇ 5 ਸਾਊਂਡ ਹੁੰਦੇ। ਓਕੇ, ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਡੇ ਲਾਈਕਸ ਦੇ ਨਾਲ ਮੈਨੂੰ ਪਤਾ ਲੱਗੇ ਕਿ ਇਦਾਂ ਦੇ ਤੁਸੀਂ ਹੋਰ ਵੀ ਵੀਡੀਓਜ਼ ਚਾਹੁੰਦੇ ਹੋ। ਤੇ ਨੈਕਸਟ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗੀ ਕਿ ਕੱਕੇ ਦੇ ਆਪਾਂ ਨੇ 5 ਸਾਊਂਡ ਕਿੱਦਾਂ ਕ੍ਰੀਏਟ ਕਰਦੇ ਆ ਤੇ ਜਿਹੜਾ ਲੈਟਰ ਆ ਚੀ ਹੈ ਉਹ ਕੱਕੇ ਦੀ ਆਵਾਜ਼ ਕਦੋਂ ਦਿੰਦਾ ਆ। ਓਕੇ।